ये बाई का घर है कड़ा खाली पिया तो बड़ा रोना आता देख के सारा देखा नहीं आता पर एक सोचा भी ये कि याद आज मैं जरूर साझी करदा पूरे लोगों की लाइन आँगी गड्डिया की है ना तो तुम तो उरे सारा दिन रहने सोनू की महसूस जहाँ होंगे उरे महसूस भी सवेरे उठ तो चढ़ जाने बस देख के इतने बोर्ड से ले आता जो तो कुर्सी दे देता कुर्सी से बह जाता नहीं बापू ने मंजे से बह जाता ये दर्शको बई का घर है कड़ा तुम सामने देख रहे हो यह बई होर का घर है तुम कि दुकान चे पहले वो पर बैठ के उत्थे जिते दुकान मैं उन्होंने दी जी कहने कहने साल रहे हो उ इतने मैं लाया सत्त अठ महीने उदू बाद फिर गन मैन आ गए जी सत श्री अकाल दोस्तों मैं गुरमुख संधू जट बाबे टैलीविजन के नाल तुसीं जुड़ चुके हो दोस्तों सिद्धू मूसेवाले के करीबियां नाल बहुत बारी गलबात कराई है बहुत सारे लोगों के इंटरव्यू करे ने पर दोस्तों अज आपां तुहानूं होई गलबात सुनावांगे सिद्धू के चाचा जी नाल ओह चाचा जो कि सिद्धू मूसेवाले के बिल्कुल घर के नाल रहिंदा है सिद्धू मूसेवाले नूं बचपन तो देखते आ रहे ने सिद्धू मूसेवाले दीआं बहुत सारीआं ऐसीआं गल्लां तुहानूं इस वीडियो दे विच सुणन नूं मिलणगीआं शायद तुसीं ने पहलां कदे ना सुणीआं होण कोशिश रहिंदी है कि यादां ताज़ा करीआं जाण एक बार उहनां लोकां नूं सामने लियाया जावे जो कि सिद्धू बाई दे करीबी सी तां दोस्तो वध्या वीडियो वल अगर जट बाबे टैलीविजन ते पहली बार आए हो तो जट बाबे टैलीविजन नूं सबसक्राइब जरूर कर लियो इत्थे तुहानूं सिद्धू मूसेवाले दे नाल जुड़ियां होईआं खबरां सुणन नूं मिलदीआं रहिंदीआं ने सत श्री अकाल दोस्तो मैं गुरमुख संधू जट बाबे टैलीविजन नाल तुसीं जुड़े हो इस समय मैं बैठा पिंड मूसे जिथे बई सिद्धू मूसेवाले का पुराना घर से जिथे बई खेडिया बचपन लंघिया फिर जवानी भी बई की इत्थे बतीत हुई इत्थे बैठा मैं मेरी कोशिश रहिंदी है कि जिहड़े बई नाल विचरे ने बंदे बचपन तो बई नाल रहे ने उहनां दे नाल मैं मुलाकात करावा रूबरू करावा तुहानूं क्योंकि उन्हां नूं मिल के ऐ लगता कि बाई नाल ही गलबात कर रही हुई है लोगों की रिमांड भी रहिंदी है कि बाई नूं आपां ने जिंदा रखना मतलब वीडियो राही बाई दीआं यादां राही मेरे नाल बाई हैप्पी है की हाल ने बाई हैप्पी ठीक ठाक बई ठीक हो हाँ जी तो बाई नाल मेरा भी बहुत ज़्यादा प्यार आ बाई नाल तीन चार साल का जो सफर रहा बाई नाल तो जदों भी मैं मूसे आउंदा तो मेरा बाई हैप्पी नाल बहुत ज़्यादा प्यार सी बाई दी सिद्धू बाई दे पुराने पहले तो पुराने घर की दुकान सी हैप्पी बाई हाँ जी पहले तो बाई दे घर की दुकान सी बाई दी डॉक्टर है बाई वैसे तो हुण उहदे नाल ही बाई दा घर उत्थे दुकान बाई दी दुकान च बैठे हाँ तो हैप्पी बाई जिदन बाई दे नाल गलबात हुंदी है सारी तुहानू मिलिया सी बाई उस दिन नहीं उस दिन नहीं मिलिया उस तों एक दिन पहले 28 तारीख नूं मिलिया सी उरे जा हवेली च नहीं उधर हवेली च मिलिया सी अच्छा इतों कदों शिफ्ट हुए ने बाई गुरी इतों एक घर चो तीन तरीक न तीन मई नतों गए ने ते उन्ती मई दी बाई हो गया 25-26 दिन पहला गए ने हां 29 मई दी घटना 29 दी यह घटना ते मैं एक चीज सोचदा हुंना डॉक्टर भी एक कर लकी रहा बाई वास्ते पुराना बहुत बहुत ज्यादा बहुत ज्यादा है ना कर्म वाला घर सी कर्म वाला घर थी इतों बाई ने बहुत कुछ खटिया घर चो खटिया भी इस घर चो जो कै पैर पट्टिया तो घर भी पट्टिया गया घर भी पट्टिया गया तो डॉक्टर भाई किवें हुण जिंदा लग गया पिया घर दे बाहर है ना तुम देख भी रहे होंगे एक मैं लाया स्क्रीनशॉट उरे कोई हुंदा नहीं है खाली पिया घर पर यह घर कहीं देख के डॉक्टर साहब एवें लगता किवें आपां नूं वो फीलिंग जी आने लग जांदियां ने भी उरे एडा बड़ा कट्ठ हुंदा हुंदा यह बरोटे वाली कि जगह पूरे लोगों की लाइन हुंदी गड्डियां दी है ना तो तुसीं तां उरे सारा दिन रहिंदे हो तुहानूं की महसूस जिहा नहीं हुंदा उरे महसूस भी सवेरे कोठे तो चढ़ जाने बस देख के थोड़े कोठे तो देखता बाई उन्हां दा घर अहीं देखी इन्हें भी इत्थे बैठा हुंदा सी इत्थे बैठा हुंदा सी वैसे सिद्धू बाई रिश्ते च की लगदा सी थोड़े क्योंकि तुसीं सके हो मैनूं इन्हां दा पता भी हुंदा सी लगदा भतीजा लगदा सी थोड़ा भतीजा लगदा सी जिहड़ा सिद्धू बाई दा फादर साहब ने सरपंच साहब ओह थोड़े भाई लगदे ने हैना ते थोड़े बजुर्ग भी मैं देखा कि बापू जी होरी भी थोड़े है ना बहुत मतलब उस दिन तो बहुत सदमे च ने हुण किवें बापू दी किवें तबीयत आ हुण ओही हाल आ वेख ओवें आ उहनां नूं बहुत वड्डा झटका लग्गिया फिर उहदा प्यार बहुत करदा सी उहनां दा अच्छा आए 10-11 दिन आउणा पानी गर्म कराउणा पैर धोणे चंगी तरह फिर उहदे नहुं कट्टणे जे मैं कहिण दा कुछ मैं कट दूणा इह मेरी जिम्मेदारी है मैं ही कट्टणे है आए 10-11 दिन अच्छा नहुं आप कट के जांदा आप कट के जांदा हत्थां दे पैरां दे ਇਹ ਕਦੋਂ ਤੋਂ ਕੱਟਦਾ ਸੀ ਬਾਈ ਇਹ ਤਾਂ ਬਹੁਤ ਟਾਈਮ ਦਾ ਕਿਉਂ ਰਹਿੰਦਾ ਛੋਟੇ ਹੁੰਦੇ ਵੀ ਸਾਡੇ ਘਰੇ ਪਲਿਆ ਇੱਕ ਜਾਂ ਪਰਲੇ ਪਾਸੇ ਘਰ ਉਹਨਾਂ ਦੇ ਜਾਂ ਆਪਦੇ ਘਰੇ ਤਿੰਨ ਘਰਾਂ 'ਚ ਹੀ ਪਲਿਆ ਉਹ ਛੋਟਾ ਹੁੰਦਾ ਅੱਛਾ
ਕਿਵੇਂ ਤੁਸੀਂ ਮੈਨੂੰ ਦੱਸ ਰਹੇ ਸੀ ਆਪਣੇ ਪਿਛਲੇ ਐਤਵਾਰ ਮਿਲੇ ਸੀ ਡਾਕਟਰ ਸਾਹਿਬ, ਕਹਿੰਦੇ ਵੀ ਬਾਪੂ ਨੂੰ ਕਹਿੰਦਾ ਹੁੰਦੇ ਵੀ ਵਿਆਹ ਮੇਰਾ ਵੀ ਤੈਨੂੰ ਮੈਂ 50 ਬੋਤਲਾਂ ਦਾਰੂ ਦੀਆਂ ਪੀਣੀਆਂ, ਉਹਨੂੰ ਕੋਲ ਚੌੜ ਕਰੀ ਜਾਂਦਾ ਬਾਪੂ ਤੈਨੂੰ ਮੈਂ ਪਹਿਲਾਂ ਮਰ ਨਹੀਂ ਦਾ ਮੇਰੇ ਵਿਆਹ ਵੇਲੇ ਤੋਂ ਬਾਅਦ ਤੈਨੂੰ 70 ਬੋਤਲਾਂ 50 ਬੋਤਲਾਂ ਕਦੇ ਤੈਨੂੰ ਇੰਨੀ ਦਾਰੂ ਪਿਆਊਂਗਾ ਤੈਨੂੰ ਦਾਰੂ ਜਨਮਾਊਂਗਾ, ਉਸ ਤੋਂ ਪਹਿਲਾਂ ਤੈਨੂੰ ਮਰ ਨਹੀਂ ਦਿੰਦਾ ਮੈਂ ਤੇ ਮੇਰੇ ਵਿਆਹ ਤੋਂ ਬਾਅਦ ਜਦੋਂ ਮਰਜ਼ੀ ਮਰਜ਼ੀ ਬਾਪੂ ਨੂੰ ਕਹਿੰਦਾ ਹਾਂ ਚੌੜ ਕਰਨ ਲੱਗ ਜਾਂਦਾ, ਕਹਿੰਦਾ ਚਾਹੇ ਮੇਰੇ ਵਿਆਹ 'ਚ ਮਰਜ਼ੀ ਪਰ ਤੈਨੂੰ 70 ਬੋਤਲਾਂ ਪਿਆਉਣੀਆਂ ਪਿਆਉਣੀਆਂ ਮੈਂ ਦਾਰੂ ਦੀਆਂ। ਪਰ ਰੱਬ ਨੂੰ ਮਨਜ਼ੂਰ ਕੋਈ ਹੋਰ ਸੀ ਹੈ ਨਾ, ਬਾਪੂ ਨਾਲੋਂ ਪਹਿਲਾਂ ਆਪ ਹੀ ਚੱਲ ਵਸਿਆ ਬਾਈ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਬਾਈ ਦੀਆਂ? ਤਿਆਰੀਆਂ ਹੀ ਸੀ ਬਈ, ਕਰਨਾ ਸੀ ਇਸੇ ਸਾਲ ਹੀ ਵਿਆਹ ਕਰਨਾ ਸੀ। ਇਸ ਸਾਲ ਕਰਨਾ ਸੀ ਵਿਆਹ ਪੂਰਾ? ਦੇਖੀਏ ਡਾਕਟਰ ਸਾਹਿਬ ਘਰੇ ਉੱਜੜ ਗਿਆ ਜਿਵੇਂ, ਜੇ ਆਪਾਂ ਦੇਖੀਏ ਹੈ ਨਾ, ਸਾਰਾ ਮਾਂ ਬਾਪ ਕੋਈ ਨਹੀਂ ਦੇਖਦੇ ਆਪਾਂ, ਉਹਨਾਂ ਕੋਈ ਨਹੀਂ ਦੇਖ ਕੇ ਬੜਾ ਦੁੱਖ ਲੱਗਦਾ, ਬੜਾ ਦੁੱਖ ਲੱਗਦਾ। ਚਲੋ ਇਹ ਤਾਂ ਭਾਣਾ ਵਾਪਰਨ ਵਾਲਾ ਸੀ, ਵਾਪਰ ਗਿਆ, ਜਦੋਂ ਹੁਣ ਉਹਨਾਂ ਕੋਈ ਨਹੀਂ ਦੇਖਦੇ, ਉਹ ਰੋਜ਼ ਮਰਦੇ, ਉਹ ਰੋਜ਼ ਮਰਦੇ ਨੇ ਯਾਰ। ਕੋਈ ਹੋਰ ਜਵਾਕ ਚੱਲਾ ਹੁੰਦਾ ਫਿਰ ਵੀ ਆਪਾਂ ਵੀ ਮਨ ਸਮਝਾ ਲੈਂਦੇ, ਉਹ ਵੀ ਸਮਝਾ ਲੈਂਦੇ ਵੀ ਖੈਰ ਸ਼ਾਇਦ ਸਿੱਧੂ ਦੀ ਇੱਥੇ ਤੱਕ ਹੀ ਸੀ। ਰੋਜ਼ 500-700 ਬੰਦਾ ਆਉਂਦਾ, ਉਹਨਾਂ ਨੂੰ ਮਿਲਣਾ, ਵਾਰੀ ਵਾਰੀ ਇੱਕੋ ਗੱਲ ਨੂੰ ਰਿਪੀਟ ਕਰਨਾ, ਬਹੁਤ ਔਖਾ ਉਹਨਾਂ ਵਾਸਤੇ, ਬਹੁਤ ਆ। ਡਾਕਟਰ ਸਾਹਿਬ ਕਿਵੇਂ ਹਜ਼ਾਰਾਂ ਬੰਦਾ ਡੇਲੀ ਆ ਰਿਹਾ, ਉਹ ਕਿਵੇਂ ਦੇਖਦੇ ਵੀ ਯਾਰ ਇਹ ਠੀਕ ਆ ਹਜ਼ਾਰਾਂ ਬੰਦਾ ਡੇਲੀ ਮਿਲ ਕੇ ਜਾਂਦਾ, ਜਾਂ ਐਵੇਂ ਜੇ ਲੱਗਦਾ ਤੁਹਾਨੂੰ ਵੀ ਯਾਰ ਉਹਨਾਂ ਦੇ ਦਿਮਾਗ 'ਤੇ ਕੋਈ ਜ਼ਿਆਦਾ ਲੋਡ ਪਊਗਾ ਇਹ ਚੀਜ਼ ਨਾਲ? ਇਹ ਚੀਜ਼ ਨਾਲ ਲੋਡ ਤਾਂ ਜ਼ਿਆਦਾ ਪਊਗੀ ਪਊਗਾ, ਹੈ ਨਾ, ਕਿਉਂਕਿ ਵਾਰੀ ਇੱਕ ਨੂੰ ਸਮਾਂ ਕੋਈ ਸਮਾਂ ਬੈਠ ਕੇ ਗੱਲਾਂ ਕਰਨ, ਹੈ ਨਾ, ਇਹ ਤਾਂ ਕੋਈ ਉਹਨਾਂ ਨੂੰ ਵੇਅਰ ਮਿਲਦੀ ਨਹੀਂ, ਪਰ ਜਿਹੜੇ ਆਉਂਦੇ ਆ ਇਹ ਪਿਆਰ ਕਰਦੇ ਆ, ਇਹਨਾਂ ਦੀ ਮਜਬੂਰੀ ਹੈ। ਮੈਂ ਨਾ ਇੱਕ ਵੀਡੀਓ ਕਲਿੱਪ ਦੇਖ ਰਿਹਾ ਡਾਕਟਰ ਬਾਈ, ਕਦੋਂ ਸਿੱਧੂ ਬਾਈ ਕਨੇਡਾ ਤੋਂ ਵਾਪਸ ਆਇਆ, ਤੁਸੀਂ ਵੀ ਸਿੱਧੂ ਦੇ ਨਾਲ ਨਾਲ ਜਾ ਰਹੇ ਹੋ ਮਤਲਬ ਘਰ ਦੀ ਵੀਡੀਓ ਕਰਦੀ, ਉਦੋਂ ਉਹਰੇ ਕਿਹਾ ਜਿਹਾ ਮਾਹੌਲ ਸੀ ਵੀ ਕਿੰਨਾ ਕੁ ਇਕੱਠ ਹੋ ਗਏ ਸੀ ਉਰੇ? ਉਦੋਂ ਇਕੱਠ ਹੋਈ, ਮੈਂ ਕਹਿੰਦਾ ਵੀ ਚੰਗੇ ਮੰਤਰੀ ਦਾ ਵਿਆਹ ਹੋਵੇ ਨਾ, ਹਾਂ, ਉਨੀ ਖੁਸ਼ੀ ਸੀ ਲੋਕਾਂ 'ਚ ਵੀ ਵਾਪਸ ਆ ਗਿਆ ਸੀ, ਹਾਂ, ਕੋਈ ਚੰਗਾ ਬੰਦਾ ਵੀ ਉਹਦੀ ਮੈਰਿਜ ਹੈ, ਉਹਦੀ ਮੈਰਿਜ 'ਚ ਲੋਕ ਖੁਸ਼ੀ 'ਚ ਫਿਰਦੇ ਨੇ ਤੁਰੇ, ਇੰਨੀ ਖੁਸ਼ੀ ਸੀ ਸਾਨੂੰ ਵੀ ਪਹਿਲੀ ਵਾਰੀ ਜਵਾਕ ਕਰਿਆ ਹੈ, ਬਹੁਤ ਜ਼ਿਆਦਾ ਇਕੱਠ ਸੀ ਉਦੋਂ। ਡਾਕਟਰ ਇਲਾਕੇ 'ਚ ਪਤਾ ਸੀ ਵੀ, ਕਿਉਂਕਿ ਉਦੋਂ ਮੈਨੂੰ ਨਹੀਂ ਲੱਗਦਾ ਵੀ ਪਿੰਡ ਵਾਲਿਆਂ ਨੂੰ ਆਊਗਾ ਵੀ ਐਡੀ ਬੜੀ ਚੜ੍ਹਾਈ ਹੈ ਵੀ ਉਰੇ ਹਜ਼ਾਰਾਂ ਬੰਦੇ ਦਾ ਇਕੱਠ ਡੇਲੀ ਡਿੱਗਿਆ ਕਰੂਗਾ, ਕਿ ਉਦੋਂ ਤਾਂ ਪਹਿਲਾਂ ਨਜ਼ਾਰੇ ਹੀ ਦੇਖਿਆ ਸੀ ਮੈਂ, ਮੇਰੇ ਖਿਆਲ 'ਚ ਪਿੰਡਾਂ ਨੇ ਕੋਠਿਆਂ 'ਤੇ ਖੜੇ ਨੇ ਲੋਕ, ਐਂ ਨਹੀਂ ਲੱਗਦਾ ਸੀ, ਪਰ ਉਹਨੇ ਬੋਲਤਾ ਸੀ ਸੱਚ। ਹਾਂ, ਹੁਣ ਸਰ ਉਹ ਕਹਿੰਦਾ ਵੀ ਆਉਣ ਵਾਲੇ 5-4 ਸਾਲਾਂ 'ਚ ਬੰਬੇ ਬੁੰਬੇ ਵਾਲੇ ਤਾਂ ਇੱਥੇ ਡਿੱਗਿਆ ਕਰਨਗੇ ਆਪਣੇ ਘਰਾਂ 'ਚ। ਸਿੱਧੂ ਬਾਈ ਨੇ ਕਹੀ ਸੀ, ਕਹੀ ਹੈ, ਉਹ ਵੀਡੀਓ ਦੇਖ ਰਹੇ ਜੇ ਤੁਸੀਂ। ਅੱਛਾ, ਕਹਿੰਦਾ ਗੋਰੇ ਕਾਰੇ ਬੰਬੇ ਬੁੰਬੇ ਵਾਲੇ ਸਾਰੇ ਇੱਥੇ ਆਇਆ ਕਰਨਗੇ, ਸੋ ਸੱਚ ਵੀ ਹੋਇਆ ਉਹ ਸੱਚ ਵੀ ਹੋਇਆ ਉਹ। ਤੇ ਉਹ ਤੋਂ ਬਾਅਦ ਬਾਈ ਗਿਆ ਬਾਹਰ ਤਾਂ ਗਿਆ, ਉਹ ਤੋਂ ਬਾਅਦ 'ਚ ਹਾਂ ਗਿਆ ਗਿਆ ਮਾਂ ਬਾਪ ਵੀ ਗਏ ਨਾਲ, ਮਾਤਾ ਗਈ ਸੀ, ਫਾਦਰ ਸਾਹਿਬ ਵੀ ਗਏ, ਦੋਨੇ ਗਏ ਨੇ, ਜਾ ਇਹ ਬਾਹਰ ਇੰਗਲੈਂਡ ਵੀ ਗਏ ਨੇ ਇਹ, ਹਾਂ, ਤੇ ਕੈਨੇਡਾ ਵੀ ਗਏ ਨੇ। ਬਾਕੀ ਬਾਈ ਤੇ ਭਾਬੀ ਨਾਲ ਪਿਆਰ ਬਹੁਤ ਸੀ, ਨਾਲ ਹੀ ਰੱਖਦਾ ਸੀ, ਕੋਈ ਵੀ ਹਰੇਕ ਗੱਲ ਸਾਂਝੀ ਕਰਦਾ ਸੀ ਇਹਨਾਂ ਨਾਲ, ਕੋਈ ਵੀ ਗੱਲ ਹੁੰਦੀ ਨਾਲ ਬਾਹਲਾ ਕਰਦਾ ਸੀ ਬਾਈ। ਸਿੱਧੂ ਬਾਈ ਦਾ ਕਿਵੇਂ, ਤੁਸੀਂ ਬਚਪਨ ਤੋਂ ਸਾਰਾ ਦੇਖਿਆ ਇਕੱਠੇ ਰਹੇ ਹੋ ਤੁਸੀਂ ਬਚਪਨ 'ਚ ਵੀ, ਬਾਈ ਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ ਇਹ ਗਾਇਕੀ ਦਾ, ਜਾਂ ਮਤਲਬ ਕਿਵੇਂ ਸੀ ਗੱਲ? ਉਹਨੂੰ ਸ਼ੌਂਕ ਸੀ ਉਹਨੂੰ ਗਾਉਣ ਦਾ, ਉਹਨਾਂ ਖੇਤ ਖੂਤ ਜਾਂਦਾ, ਹਾਂ, ਰਾਤ ਨੂੰ ਜਿਵੇਂ ਰਾਖੀ ਰੁਖੀ ਰੱਖਣ ਜਾਂਦੇ, ਹਾਂ, ਉੱਚੀ ਉੱਚੀ ਗਾਈ ਜਾਂਦਾ, ਹਾਂ, ਜਾਂ ਜਦੋਂ ਉਹਨੂੰ ਉੱਥੇ ਲੁਧਿਆਣੇ ਪੜ੍ਹਦਾ ਸੀ, ਹਾਂ, ਅਸੀਂ ਤੜਕੇ ਸ਼ੇਰੀ ਵਾਸਤੇ ਚੜ੍ਹਾਉਣ ਜਾਂਦੇ, ਸੜਕ ਸੁੰਨੀ ਹੁੰਦੀ ਲੁਧਿਆਣੇ, ਕਦੋਂ ਪੜਿਆ, ਸਿਆਲਾਂ ਦੀ ਰੁੱਤ 'ਚ ਹਨੇਰਾ ਹੁੰਦਾ ਸੀ, ਸੜਕ ਸੁੰਨੀ ਹੁੰਦੀ ਸੀ, ਉੱਥੇ ਰੋਣ ਪੂਰਾ ਉੱਚੀ ਉੱਚੀ ਗੀਤ ਗਾਉਂਦਾ। ਅੱਛਾ, ਸ਼ੌਂਕ ਸੀ ਉਹਨੂੰ ਬਾਈ, ਉਦੋਂ ਵੀ ਇਹੀ ਆਵਾਜ਼ 'ਚ ਮਿਠਾਸ ਗੜ ਕੇ ਇਸੇ ਤਰ੍ਹਾਂ ਸੀ, ਇਸੇ ਤਰ੍ਹਾਂ ਗਾਉਂਦਾ ਵੀ, ਉਦੋਂ ਵੀ ਇਹੀ ਗਾਣੇ ਐਵੇਂ ਤਰ੍ਹਾਂ ਇਹੀ ਗਾਈ ਜਾਂਦਾ ਸੀ, ਬਸ ਇਸੇ ਤਰ੍ਹਾਂ ਦੇ ਗਾਣੇ ਗਾਉਂਦੇ ਸੀ। ਅਤੇ ਬਾਈ ਕਿਵੇਂ, ਹੁਣ ਮੈਂ ਅਗਰ ਗੱਲ ਕਰਾਂ ਬਾਈ ਕਿਵੇਂ ਐਡਾ ਬੜਾ ਸਟਾਰ ਬਣ ਗਿਆ, ਤੁਹਾਨੂੰ ਨਾਲ ਰਿਹਾ ਸ਼ੁਰੂ ਤੋਂ, ਤੁਹਾਨੂੰ ਹੁੰਦੀ ਸੀ ਉਮੀਦ ਵੀ ਐਡਾ ਬੜਾ ਸਟਾਰ ਬਣ ਜੂਗਾ, ਸੋਚੀ ਨਹੀਂ ਉਹਨਾਂ ਦਿੱਤਾ? ਨਹੀਂ, ਸੋਚਿਆ ਵੀ ਨਹੀਂ ਸੀ, ਅਤੇ ਸਾਡੇ ਵਾਸਤੇ ਸਟਾਰ ਹੈ ਵੀ ਨਹੀਂ ਸੀ, ਕਿਸੇ ਵਾਸਤੇ ਵੀ ਵਾਸਤੇ ਵੀ ਨਹੀਂ ਸੀ, ਇੱਥੇ ਬੋਰਡ ਥੱਲੇ ਆ ਜਾਂਦਾ, ਜੇ ਤਾਂ ਕੁਰਸੀ ਦੇ ਦਿੰਦਾ ਕੁਰਸੀ 'ਤੇ ਬਹਿ ਜਾਂਦਾ, ਨਹੀਂ ਬਾਪੂ ਵਾਲੇ ਮੰਜੇ 'ਤੇ ਬਹਿ ਜਾਂਦਾ, ਨਹੀਂ ਉਹ ਪੱਥਰ ਪਏ ਨੇ ਉੱਥੇ, ਉਹ ਪੱਥਰਾਂ 'ਤੇ ਬੈਠਾ ਰਹਿੰਦਾ, ਸਾਰਾ ਸਾਰਾ ਦਿਨ ਕੱਢ ਦਿੰਦਾ ਬਾਈ। ਹੁਣ ਤਾਂ ਆਹ ਕਿਹੜੇ ਬੋਰਡ ਨੇ ਇੱਥੇ ਵੀ ਦੇਖਣ ਨੂੰ ਵੀ ਜੀ ਨਹੀਂ ਕਰਦਾ, ਸਾਡਾ ਤਾਂ ਪਿੰਡ ਉੱਜੜ ਗਿਆ ਵੀਰੇ, ਚੱਕਣ ਨੂੰ ਜੀ ਨਹੀਂ ਕਰਦਾ, ਚੱਕਣ ਨੂੰ ਜੀ ਨਹੀਂ ਕਰਦਾ ਪਿੰਡ, ਕਹਿੰਦੇ ਮੈਂ ਪਿੰਡ ਦੀਆਂ ਗਲੀਆਂ, ਮੈਂ ਉਹ ਜਗ੍ਹਾ ਆਪ ਘਰ ਮੂਰ ਦੀ ਟੱਪਦਿਆਂ ਝੀਕ ਨਿਕਲਦੀ ਹੈ, ਟੱਪਣਾ ਪੈਂਦਾ, ਮਜ਼ਬੂਰੀ ਆ, ਕੰਮ ਧੰਦੇ ਜਾਣਾ ਪੈਂਦਾ, ਜਿੰਦਾ ਲੱਗਿਆ ਦੇਖ ਕੇ ਘਰ ਨੂੰ ਝੀਕ ਵੱਜਦੀ ਵੀ ਇੱਥੇ ਜਵਾਕ ਖੜਾ ਹੁੰਦਾ ਸੀ, ਇੱਥੇ ਸੋ ਐਂ ਸੋਚੀ ਨੇ ਵੀ ਇੱਥੇ ਖੜਾ ਸੀ, ਦੇਖ ਲੈ ਡਾਕਟਰ ਸਾਹਿਬ ਉਹੀ ਘਰ ਹੈ ਨਾ ਜਿੱਥੇ ਪੈਰ ਧਰ ਨੂੰ ਥਾਉਣੀ ਹੁੰਦੀ, ਅੱਜ ਖਾਲੀ ਪਿਆ, ਖਾਲੀ ਹਾਲਾਤ ਹੁੰਦਾ, ਸਮਾਂ ਹੁੰਦਾ, ਬਦਲ ਜਾਂਦਾ ਸਮੇਂ ਦੇ ਨਾਲ ਸਾਰਾ। ਅਤੇ ਗੱਲ ਕਰਾਂ ਡਾਕਟਰ ਸਾਹਿਬ ਕਿਵੇਂ ਨੇ ਬੇਬੇ ਬਾਪੂ, ਕਿਵੇਂ ਨੇ, ਠੀਕ ਨੇ? ਠੀਕ ਹੈ ਵਿਚਾਰੇ, ਬਸ ਟਾਈਮ ਪਾਸ ਕਰੀ ਜਾਂਦੇ ਨੇ, ਸਦਮਾ ਬਹੁਤ ਵੱਡਾ ਅਗਰ ਆਪਾਂ ਗੱਲ ਕਰੀਏ, ਬਹੁਤ ਵੱਡਾ ਸਦਮਾ ਲੱਗਿਆ ਹੈ ਨਾ, ਅਤੇ ਊਂ ਵੀ ਪਹਿਲਾਂ ਨਾਲੋਂ ਥੋੜ੍ਹਾ ਬਹੁਤ ਹੈਗਾ ਫਰਕ? ਫਰਕ ਤਾਂ ਕੀ ਹੈ ਬਾਈ, ਬਾਈ ਬੜਾ ਰੋਂਦਾ, ਭਾਬੀ ਵੀ ਹਜੇ ਵਿਚਾਰੀ ਬਾਈ ਕਰਕੇ ਉਹ ਬਾਅਦ 'ਚ ਰੋ ਲੈਂਦੀ ਹੈ, ਅੰਦਰ ਵੜ ਕੇ ਵਸਾਹੀ ਹੈ, ਉਹਦੇ ਮੂਹਰੇ ਉਹ ਕਾਰਡ
मैं पर एक चीज़ देखता हूँ मैं नोट करता ना बाई दे सिद्धू बाई का फादर साहब पहले थोड़े जो सिद्धू का होंगे सी किमें ढिले टाइप ज पर हूँ मैं देखता उन्होंने एक किमें सिद्धू आ गया होंगे उन्होंने हाँ, देखा उन्होंने तुरंत का स्टाइल उन्होंने गल्ला कदों हाँ। गल्ला पता करते हैं बोलते हैं स्पीच देंगे ने तो यह लगता है सिद्धू खड़िया ये गल हैगी पहला बी बोलता बिल्कुल घट से घट सी ठीक है ना तो चुप चुप जो तुरे फिर रहा हूँ ये गल जरूर है भी आवाज च वड़क हैगी वड़क आ गई आवाज चे जो उन्होंने कहा भी हूँ जीना पैना है ना सोचो क्योंकि ये देखो चलने वाला बग जाता बई है ना यार भी पर हालात के नाल बंदे लड़ना तो पैंता है ना कि पिंड आ मूसा पिंड आ किमें का उरे पिंड ने कि क्योंकि पंजाब के बहुत सारे घर रोटी नहीं पक्की उस दिन उरे का कहा जहा माहौल से पिंड का हूँ कहा जहा माहौल आ भी लोग क्योंकि मैं एक बंद गल कर रहा थी वो कहना यार साढ़ा तो किमें तुम्हें नहीं भी कहा भी पिंड उजड़ गया साढ़े पिंड जिते सारे लोग जित सत्था च पेंदे ने अगे कोई होर गल तुरदिया होंगे सी हूँ जे अगला दो घंटे बैठ के जाता तो डेढ़ घंटा सिद्धू की गल चलती है सिद्धू की गल चलती है बई बड़ा नाल जो घर बड़े नाल परिवार चो सिद्धू बई दे कोई किमें 29 तरीक नई भाणा वरत जाता है ना उस तो मतलब पहला तुमने कोई बंदे बुंदे देखे से उरे कोई बंदे भी आ मतलब उरे फिरते हो जाए हूँ कोई आई सी किसी के कोई देखने च नहीं पता की है इतने थोड़ी जी गौर ज्यादा सी अच्छा पिंड च सी घर इतने पिंड सी जिमें इतने बोर्ड थले बंदे बैठे होंगे कोई दूजी तीजी बारी बंदा आंदा ना दस दिन गन मैन दस दें भी यार बंदा गैर लगता है ना हूँ इतने रोड है रोड से पता ही नहीं लगता एक इतों बंदा निकलू चार पास पांच पास पिंड च गली च भी किधर जाऊ किधर तो बंदा जो कुछ हाँ बंदा मतलब कुछ करके भी निकल ही नहीं सकता किसी तरह बंदा पिंड के बचाले घर गलिया ने तो जो दो गलिया ब्लॉक हो जाए तो निकल नहीं सकता बंदा बाकी तो ऐ ना पता लगता बंदा जाऊ किधर उत्थे तो चक्कर है एक रोड बाहर रोड के उपर मेन रोड है तरवंडी मुड़ता इधर मानसा मुड़ता है अपना उधर ना की कहते हैं मैनूं क्यों मारनगे बई कदे बई नूं लगदा हुंदा सी मेरे नाल इदां दी गल बात होऊगी जां हो सकदी आ कदे गल बात होई सी कदे तुहाडी नाल ना ना कदे भी नहीं उहनूं जे उहनूं आ डर हुंदा फिर उह कल्ला कोई जांदा चढ़दी कला वाला बंदा सी बहुत जे उहनूं डर हुंदा कल्ला कोई जांदा नहीं जांदा सी एक गल जरूर है भी दूसरे कलाकार वो नीमा नहीं होया कोई गाना नहीं मौत तो बिना ना गाया हो कहते कद लास्ट राइड कटिया घर भी माता पिता भी गुस्से हो गए थे भी तू क्यों गाना कटिया है ना भी सर या यार कहते गीत है गीत की तरह मंगाता कहते फिर की गल है पता नहीं सी भी सच लिखी जाता बंदा ब्याह वास्ते की सोचा सी भी किदा का मतलब होंगे एक ब्याह तो चौड़ कर लग जाता कहता 15 दिन का ब्याह रखना है जेडे कला कलाकार है कहते इन्होंने तो मैं एक दिन ची चंडीगढ़ जाके पार्टी करे कहते दो तीन दिन ब्याह ਕਰਿਆ ਕਰਾਂਗੇ ਦੋ ਤਿੰਨ ਬੰਦੇ ਦੋ ਤਿੰਨ ਤਿੰਨ ਦਿਨ ਵੀ ਤੁਸੀਂ ਕੰਮ ਕਰ ਲਓ ਹੁਣ ਦਾ ਫਿਰ ਦੁਬਾਰੇ ਜੁੰਟਾਂ ਲਾਉਣੀਆਂ ਨੇ ਪੁਰਾਣੇ ਸਟਾਈਲ ਨਾਲ ਵਿਆਹ ਕਰਨਾ ਅੱਛਾ ਸਾਰਾ ਉਹ ਪੁਰਾਣੇ ਸਟਾਈਲ ਦੀਆਂ ਜਾਗੋ ਕੱਢਣੀਆਂ ਨੇ ਉਹ ਸੋਚਿਆ ਤਾਂ ਬਹੁਤ ਕੁਛ ਅੱਛਾ ਵੀ 10-11 ਦਿਨ ਪਾਰਟੀ ਕਰਾਂਗੇ ਵਿੱਚ ਦੀ ਗੈਪ ਪਾਤਾ ਇੱਕ ਦਿਨ ਵੀ ਕੰਮ ਕਰ ਲਓ ਫਿਰ ਪਾਰਟੀ ਕਰ ਲਈ ਇਹ ਵੀ ਇਸ ਤਰੀਕੇ ਨਾਲ ਪੈਲਸ ਵਗੈਰਾ ਵੀ ਡਾਕਟਰ ਸਾਹਿਬ ਬੁੱਕ ਕਰਾਏ ਦੇ ਜਾਂ ਅਫਵਾਹ ਹੀ ਨੇ ਸਿਰਫ ਇਹ ਤਾਂ ਨਹੀਂ ਹਜੇ ਪੈਲਸ ਪੂਲਸ ਤਾਂ ਨਹੀਂ ਕੋਈ ਬੁੱਕ ਕਰਾਇਆ ਕੋਈ ਕਰਾਇਆ ਨਹੀਂ ਸੀ ਅਜੇ ਇਸ ਤਰ੍ਹਾਂ ਦਾ ਕੁਛ ਵੀ ਲੋਕ ਅਫਵਾਹਾਂ ਵੀ ਬਹੁਤ ਆਉਂਦੇ ਨੇ ਲੋਕ ਬਈ ਹੁਣ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ ਹੁਣ ਤਾਂ ਹਰੇਕ ਗਲਤ ਸੋਚੀ ਜਾਂਦਾ ਹੁਣ ਤਾਂ ਹਰੇਕ ਸਿੱਧੂ ਦਾ ਕਰੀਬੀ ਬਣ ਜਾਂਦਾ ਵੀ ਮੈਂ ਸਿੱਧੂ ਦਾ ਕਰੀਬੀ ਸੀ ਅਸੀਂ ਸਿੱਧੂ ਨੂੰ ਐਂ ਕਰਦੇ ਪਰ ਤੁਹਾਨੂੰ ਯਾਦ ਆ ਡਾਕਟਰ ਸਾਹਿਬ ਇਲੈਕਸ਼ਨ ਦੇ ਟਾਈਮ ਦੇ ਵਿੱਚ ਮੈਂ ਕਹਿੰਦਾ ਹੁੰਦਾ ਵੀ ਕਦੋਂ ਸਿੱਧੂ ਦਾ ਰੋਡ ਸ਼ੋਅ ਕਵਰ ਕਰਿਆ ਜਾਂ ਹੋਰ ਲੋਕ ਇੰਨੀਆਂ ਕੁ ਜ਼ਿਆਦਾ ਮੰਦੀ ਸ਼ਬਦਾਵਲੀ ਬੋਲਦੇ ਸੀ ਕਈ ਵੀਡੀਓ ਦੇ ਮੈਂ ਕਮੈਂਟ ਆਫ ਕਰਕੇ ਰੱਖਿਆ ਜੋ ਉਹੀ ਲੋਕ ਨੇ ਜਿਹੜੇ ਬਾਈ ਦੀ ਵਾਹਵਾ ਕਰਦੇ ਨੇ ਜੇ ਉਦੋਂ ਹੀ ਜਾਗ ਜਾਂਦੇ ਇਹਨਾਂ ਲੋਕਾਂ ਨੂੰ ਅਸਲ ਵਿੱਚ ਨਾ ਪਹਿਚਾਣ ਹੀ ਨਹੀਂ ਬੰਦੇ ਦੀ ਪਹਿਚਾਣ ਨਹੀਂ ਹਾਂ ਇਹ ਇਹਨਾਂ ਨੂੰ ਮਰ ਕੇ ਦਿਖਾਉਣਾ ਪੈਂਦਾ ਚੀਜ਼ ਕੀ ਹੈ ਮੈਂ ਅਤੇ ਡਾਕਟਰ ਸਾਹਿਬ ਇਹੀ ਜਗ੍ਹਾ ਉਰੇ ਇੱਥੇ ਮਤਲਬ ਹੁੰਦਾ ਸੀ ਕਿਹੜਾ ਸਾਰਾ ਇਕੱਠ ਹੁੰਦਾ ਸੀ ਉਰੇ ਅਤੇ ਇਹ ਦਰਸ਼ਕੋ ਬਾਈ ਦਾ ਘਰ ਆ ਕਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਬਾਈ ਹੋਰਾਂ ਦਾ ਘਰ ਆ ਤੁਸੀਂ ਕਿਹੜੀ ਦੁਕਾਨ 'ਚ ਸੀ ਪਹਿਲਾਂ ਉਹ ਪਰਲੀ ਜੀ ਬੈਠ ਕੇ ਉੱਥੇ ਜਿੱਥੇ ਜੀ ਗੱਲ ਮੈਂ ਉਹਨਾਂ ਨੂੰ ਦਿੱਤੀ ਹੋਈ ਜਿਹੜੀ ਕਹਿੰਦੇ ਸਾਰ ਰਹੇ ਹੋ ਉੱਥੇ ਇੱਥੇ ਮੈਂ ਲਾਇਆ 7-8 ਮਹੀਨੇ ਉਦੋਂ ਬਾਅਦ ਫਿਰ ਗੱਲ ਮੈਂ ਆ ਗਏ ਜੀ ਸਤਿ ਸ਼੍ਰੀ ਅਕਾਲ ਵੀਰ ਇੱਕ ਮਿੰਟ ਬਸ ਅਤੇ ਆਹ ਘਰ ਆ ਬਾਈ ਦਾ
ਕਦੋਂ ਉਰੇ ਫਿਰ ਬਾਈ ਦੇ ਨਾਲ ਸਿਕਿਉਰਟੀ ਗਾਰਡ ਆ ਗਏ ਤਾਂ ਫਿਰ ਇਹ ਕਮਰਾ ਬਾਈ ਉੱਧਰ ਵਗ ਗਏ ਇੱਥੇ ਗਨਮੈਨ ਰਹਿਣ ਲੱਗੇ ਮੈਂ ਵੀ ਬਹੁਤ ਵਾਰੀ ਉਰੇ ਬਾਈ ਦੀ ਦੁਕਾਨ ਸੀ ਉਦੋਂ ਬੈਠਿਆ ਉਰੇ ਬਾਅਦ 'ਚ ਵੀ ਇਸੇ ਕਮਰੇ 'ਚ ਬੈਠਦੇ ਉਰੋਂ ਗੇਟ ਖੁੱਲ੍ਹ ਕੇ ਅੰਦਰ ਦੀ ਵੀ ਹੈਗਾ ਸੀ ਬਾਈ ਦੇ ਅਤੇ ਆਪਣਾ ਕਿਵੇਂ ਝੰਡਾ ਲੱਗਿਆ ਇਲੈਕਸ਼ਨ ਦੇ ਟਾਈਮ 'ਚ ਲਾਇਆ ਤੀ ਇਹ ਹਾਂ ਇਲੈਕਸ਼ਨ ਦੇ ਟਾਈਮ 'ਚ ਲਾਇਆ ਇੱਥੇ ਖੜ੍ਹ ਕੇ ਇੱਕ ਵਾਰੀ ਮਾੜਾ ਵਿਊ ਦਿਖਾ ਦੇ ਅੰਦਰੋਂ ਮਾੜਾ ਮੈਂ ਚਾਹੁੰਦਾ ਕਿ ਖਾਲੀ ਉਹ ਦਿਖਾ ਦੇ ਮਾੜਾ ਚੱਕ ਕੇ ਦਿਖਾ ਦੇ ਉਰੇ ਖੜ੍ਹ ਕੇ ਉੱਪਰ ਚੱਕ ਕੇ ਦਿਖਾ ਦੇ ਤਾਂ ਬੜਾ ਰੋਣਾ ਆਉਂਦਾ ਦੇਖ ਕੇ ਸਾਰਾ ਇਹ ਬਾਈ ਦਾ ਘਰ ਆ ਕਿਹੜਾ ਖਾਲੀ ਪਿਆ ਅਤੇ ਦੇਖਿਆ ਨਹੀਂ ਜਾਂਦਾ ਪਰ ਇੱਕ ਸੋਚਿਆ ਵੀ ਇਹ ਕਿਹੜੀ ਯਾਦ ਆ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀ ਕਰਦਾ ਕਿਉਂਕਿ ਬਾਈ ਦੇ ਇੱਕ ਇੱਧਰ ਨੂੰ ਹੋ ਜਾਓ ਮਾੜਾ ਜਿਹਾ ਦਿਖਾ ਦਿਓ ਤੁਸੀਂ ਅਤੇ ਹੈਪੀ ਬਾਈ ਕਿਹੜਾ ਇੱਕ ਚੀਜ਼ ਮੇਰੇ ਤੋਂ ਰਹਿ ਗਈ ਤੀ ਪੁੱਛਣ ਵਾਲੀ ਛੋਟੂ ਆ ਕਿਹੜਾ ਆਪਣਾ ਮੁੰਡਾ ਤੁਹਾਡਾ ਉਹਦੇ ਨਾਲ ਵੀ ਕਹਿੰਦੇ ਯਾਰ ਬੜਾ ਪਿਆਰ ਸੀ ਪਿਆਰ ਹਾਂ ਬੱਚਿਆਂ ਦਾ ਦੋਨਾਂ ਨਾਲ ਹੀ ਪਿਆਰ ਸੀ ਬੱਚਿਆਂ ਦਾ ਹਰੇਕ ਨਾਲ ਹੀ ਪਿਆਰ ਸੀ ਉਹਦਾ ਜਿਵੇਂ ਇੱਥੇ ਸਕੂਲ ਸਕਾਲ ਬੱਚੇ ਜਾਂਦੇ ਬਸ ਉਹਨਾਂ ਨੂੰ ਆਵਾਜ਼ ਹਰੇਕ ਨੂੰ ਮਾਰਨੀ ਕੋਈ ਜਿਹੇ ਅਮੀਰ ਹੈ ਚਾਹੇ ਗਰੀਬ ਹੈ ਤੁਰੇ ਜਾਂਦੇ ਨੇ ਆਵਾਜ਼ ਮਾਰ ਲੈਣੀ ਕਹਿ ਗਾਣੇ ਦੇ ਵਿੱਚ ਆਪਣੇ ਵਾਲੇ ਜਵਾਕ ਨੇ ਕੰਮ ਕਰਿਆ ਬਾਈ ਦੇ ਡੀਅਰ ਮੰਚ ਕੀਤਾ ਤਾਂ ਦੋਸਤੋ ਪੂਰਾ ਇੰਟਰਵਿਊ ਤੁਸੀਂ ਨੇ ਸੁਣ ਲਿਆ ਬਾਈ ਹੈਪੀ ਦੇ ਨਾਲ ਜਿਹੜੀ ਗੱਲਬਾਤ ਹੋਈ ਤੁਸੀਂ ਨੇ ਸੁਣੀ ਹੈਪੀ ਬਾਈ ਡਾਕਟਰ ਹੈ ਸਿੱਧੂ ਮੂਸੇਵਾਲੇ ਦੇ ਸਕਿਆਂ ਚੋਂ ਹੈ ਅਤੇ ਸਿੱਧੂ ਬਾਈ ਦਾ ਜਿਹੜਾ ਘਰ ਹੈ ਉਸ ਦੇ ਬਾਹਰ ਪਹਿਲਾਂ ਇਹਨਾਂ ਦੀ ਕਲੀਨਿਕ ਹੁੰਦੀ ਸੀ ਅਤੇ ਹੁਣ ਬਿਲਕੁਲ ਘਰ ਦੇ ਨਾਲ ਹੀ ਇਹਨਾਂ ਦਾ ਘਰ ਹੈ ਉੱਥੇ ਇਹਨਾਂ ਦੀ ਕਲੀਨਿਕ ਹੈ ਤਾਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਨਾਲ ਹੀ ਅਗਰ ਚੰਗੀ ਲੱਗੀ ਹੋਵੇ ਤਾਂ ਦੋਸਤਾਂ ਦੇ ਨਾਲ ਵੀ ਸਾਂਝਾ ਕਰ ਲਿਓ ਧੰਨਵਾਦ ਰੱਬ ਰਾਖਾ।